सत श्री अकाल अजीत वैब टीवी देखने वाले सारे ही दर्शकों का अजीत खबरों के अज के बुलेटिन स्वागत। मैं हाँ कमलप्रीत सिंह। रोज़ाना की तरह आओ सब तो पहला एक झात अज दी चोणवीं खबरों पर। दो धड़ियां की लड़ाई में चली गोली, पार्क में हाजिर लोग डरते भज्जे। सतेंद्र जैन की वीडियो देख भड़की किरण बेदी। ट्रक यूनियन खिलाफ सख्त हुई सूबा सरकार। श्रोमणी कमेटी ने कहा दास्तान ने सरहंद फिल्म चलाउन नू नहीं दित्ती कोई परवानगी। जगजीत सिंह डल्लेवाल नाल परमबंद सिंह रोमाना ने की मुलाकात। तो हुण इन्हां खबरों का विस्तार ते बाकी दीआं अहम खबरों की जानकारी। स्थानक श्री मुक्तसर साहब सर्कुलर सड़क से स्थित जलालाबाद के इकलौते पार्क शहीद उधम सिंह विखे भरी दोपहर गोली चलन कारण एक बार दहशत का माहौल बन गया। जानकारी अनुसार दो धड़िया में हुई लड़ाई में एक धड़े ने गोली चला दी। गोली चलन नाल किसी भी व्यक्ति के जख्मी होने की खबर नहीं है, पर कापा लगन करके एक व्यक्ति के जख्मी होने की खबर मिली है। जख्मी व्यक्ति गुरमुख सिंह पुत्र मुख्तियार सिंह सिविल हस्पताल जलालाबाद विखे लैके जाया गया सी। मुढ़ले उपचार तो बाद मैडिकल कॉलेज फरीदकोट लई रैफर कर दिता गया। उत्थे ही पुलिस मामले की जांच कर रही है। लड़ाई हो रही है देखो जाके जिस वे शहीद उधम सिंह पार्क जे गए थे मुंडे मुंडे सारे भज गए थे। उस तो बाद फिर असीं हॉस्पिटल भेजा है अपने जो एस एच ओ सिटी है उसे गुरमुख सिंह पुत्र मुख्तियार सिंह विलेज से गुरु हर सहाय के रहने वाले ये पार्टियां तो उन्होंने पता लगियां दोनों गुरु हर सहाय दी हैं। इतने साढ़े स्कूल है मामू जिया के अमीर खास के उत्थे पढ़ते हैं। इन्होंने कितने टाइम वगैरह बनया सी तो फिर आपस के कोई लड़ाई वगैरह नहीं हुई उ एक मुंडे का जो कापा भजया गया वह फरीदकोट उन्होंने रैफर किया गया। सर कोई गोली चलन के लोग कह रहे हैं कि उत्थे दहशत जो उन्होंने वेख्या है वो कहते हैं गोलियां भी चलाई गई हैं उनके बारे थोड़ा की कहना उसके पहले कन्फर्म कर रहे हैं कि उत्थे वैपन यूज होए कि नहीं होया क्योंकि उत्थे नाल दी नाल जिहड़ी सी सी टी वी कैमरे असीं वह देख रहे हैं ते नाल जिहड़ा जिहड़ा लड़का गुरनाम सिंह है गुरमुख सिंह जिहड़ा है यह फरीदकोट चला गया उसका जिस तरह का बयान होगा आन गुआ चो असीं पता कर रहे हैं कि इतनी गोली चली है कि नहीं हाले तक कन्फर्म नहीं हो पाया भी उत्थे गोली चली कि नहीं चली। दिल्ली अदालत ने तिहाड़ के अधिकारियों तो सतेंद्र जैन की खुराक और इस विच कीते गए बदलाव बारे विस्तृत रिपोर्ट मंगी है। अदालत ने वीरवार दोपहर 2 बजे तक का समा दिता है। उत्थे ही विरोधी भी लगातार इस मामले ते केजरीवाल सरकार नूं घेरदे दिखाई दिंदे हन। इस दे नाल ही साबका IPS अधिकारी किरण बेदी ने कहा कि शायद सतेंद्र जैन नूं इस गल की जानकारी नहीं सी कि तिहाड़ विच थां थां कैमरे लगे हन। जैन नूं जेल च टैलीविजन बोतल बंद पानी वर्गियां सहूलतां मिलण दे सवाल ते बेदी ने कहा कि कुछ सहूलतां अदालत दे हुक्मां ते दित्तियां जांदियां हन। की उसने अदालत विच इन्हां सहूलतां लई अर्जी दित्ती सी? मैनूं पता लगा कि उन्हां नूं घरों खाना मिल रहा है। कि यह अदालत का हुक्म है? डॉक्टरी देखभाल एक कैदी का अधिकार है पर अजिही निजी सेवा नहीं। ऐसा सारी फैसिलिटीज आपको मिलती हैं जो कि दूसरों को नहीं मिलती या दूसरों से अलग मिलती हैं तो ये जेल नहीं है। दैट मीन्स ही इज अंडर अ हाउस अरेस्ट। यू क्रिएटेड अ हाउस फॉर हिम। प्रिजन एडमिनिस्ट्रेशन की है और प्रिजन एडमिनिस्ट्रेशन तो पॉलिटिकल सिस्टम को रिपोर्ट करता है तो उसको वो कैसे एक्शन लेंगे क्योंकि उनका मंत्री खुद जेल में है। कौन एक्शन लेगा क्योंकि उनका मंत्री जेल में है? कौन एक्शन लेगा? स्टाफ को हटा दिया है, इनको भी हटाना चाहिए था ना। इनको हटाने वाले ये नहीं है। सो आई थिंक अगर रूल्स परमिट करते हैं और करने चाहिए द लेफ्टिनेंट गवर्नर कैन रिकमेंड हिज सस्पेंशन और डिसमिसल टू द ऑनरेबल प्रेसिडेंट ऑफ इंडिया। शायद उनको मालूम नहीं था कि तिहार में तो हर जगह कैमरा लगा हुआ है, हर चीज नोट हो रही है। पोर्टफोलियो सस्पेंड होना चाहिए। मैं समझ नहीं आ रही है, पता करें कि तनख्वाह मिल रही है क्या इनको? अगर तनख्वाह मिल रही है जो मंत्री तो क्या काम कर रही है? आप कैसे थे तनख्वाह? सस्पेंशन में तो खत्म हो जाती। तो ये इसमें क्या वो अंदर दफ्तर खोला हुआ है जेल में? अंदर उन्होंने ऑफिस खोला है और किसने अलाउड किया है?
ਪੰਜਾਬ ਵਿੱਚ ਖਤਮ ਕੀਤੀਆਂ ਟਰੱਕ ਯੂਨੀਅਨਾਂ ਵੱਲੋਂ ਉਦਯੋਗਾਂ ਲਈ ਖੜੀਆਂ ਕੀਤੀਆਂ ਜਾ ਰਹੀਆਂ ਦਿੱਕਤਾਂ ਦਾ ਗੰਭੀਰ ਨੋਟਿਸ ਲੈਂਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਨਿਯਮਾਂ ਦੀ ਉਲੰਘਣਾ ਕਰਨ ਵਾਲੀਆਂ ਯੂਨੀਅਨਾਂ ਖਿਲਾਫ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਹਨ। ਉਦਯੋਗਾਂ ਨੂੰ ਦਰਪੇਸ਼ ਸਮੱਸਿਆ ਨੂੰ ਲੈ ਕੇ ਮੁੱਖ ਮੰਤਰੀ ਦੇ ਨਿਰਦੇਸ਼ਾਂ ਉੱਤੇ ਮੁੱਖ ਸਕੱਤਰ ਵਿਜੇ ਕੁਮਾਰ ਜੰਜੂਆ ਵੱਲੋਂ ਅੱਜ DGP ਗੌਰਵ ਯਾਦਵ ਦੀ ਹਾਜ਼ਰੀ ਵਿੱਚ ਟਰਾਂਸਪੋਰਟ ਉਦਯੋਗ ਤੇ ਪੁਲਿਸ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਕੀਤੀ ਮੀਟਿੰਗ ਵਿੱਚ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਗਿਆ ਕਿ 13 ਦਸੰਬਰ 2017 ਤੋਂ ਟਰੱਕ ਯੂਨੀਅਨਾਂ ਨੂੰ ਭੰਗ ਕਰਨ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਅਣਅਧਿਕਾਰਿਤ ਕਾਰਵਾਈਆਂ ਨਾਲ ਉਦਯੋਗਾਂ ਨੂੰ ਭਾਰੀ ਦਿੱਕਤਾਂ ਆ ਰਹੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਪਸ਼ਟ ਕੀਤਾ ਹੈ ਕਿ ਦਾਸਤਾਨ ਨੇ ਸਰਹੰਦ ਨਾਂ ਦੀ ਫਿਲਮ ਚਲਾਉਣ ਨੂੰ ਕਮੇਟੀ ਵੱਲੋਂ ਕੋਈ ਪ੍ਰਵਾਨਗੀ ਨਹੀਂ ਦਿੱਤੀ ਗਈ। ਸ਼੍ਰੋਮਣੀ ਕਮੇਟੀ ਦੇ ਬੁਲਾਰੇ ਹਰਭਜਨ ਸਿੰਘ ਵਕਤਾ ਨੇ ਇੱਕ ਅਧਿਕਾਰਤ ਬਿਆਨ ਜਾਰੀ ਕਰਦਿਆਂ ਆਖਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਸੇ ਵੀ ਫਿਲਮ ਦੇ ਹਰ ਪਹਿਲੂ ਦੀ ਡੂੰਘਾਈ ਨਾਲ ਸਮੀਖਿਆ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਕੀਤਾ ਜਾਂਦਾ ਹੈ। ਲਿਹਾਜ਼ਾ ਦਾਸਤਾਨ ਨੇ ਸਰਹੰਦ ਫਿਲਮ ਚਲਾਉਣ ਨੂੰ ਕੋਈ ਪ੍ਰਵਾਨਗੀ ਨਹੀਂ ਦਿੱਤੀ ਹੈ। ਦਾਸਤਾਨ ਨੇ ਸਰਹੰਦ ਫਿਲਮ ਦਾ ਮਾਮਲਾ ਸੰਗਤਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੀ ਰੋਸ਼ਨੀ ਵਿੱਚ ਸ਼੍ਰੋਮਣੀ ਕਮੇਟੀ ਸੁਚੇਤ ਹੈ। ਇਸ ਵਕਤ ਦਾਸਤਾਨ ਏ ਸਰਹੰਦ ਫਿਲਮ ਦਾ ਇੱਕ ਬੜਾ ਵਿਵਾਦ ਚੱਲ ਰਿਹਾ ਵਾ, ਜਿਸ ਦੇ ਸੰਬੰਧ 'ਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ ਫਿਲਮ ਨੂੰ ਸਿੱਖ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਵੀ ਮਾਨਤਾ ਨਹੀਂ ਦਿੱਤੀ ਗਈ। ਹਾਂ, ਇਹ ਫਿਲਮ ਦਾ ਮਾਮਲਾ ਜਿਹੜਾ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੁੰਦਾ ਅਤੇ ਸ਼੍ਰੋਮਣੀ ਕਮੇਟੀ ਸਿੱਖ ਭਾਵਨਾਵਾਂ ਦੀ ਕਦਰ ਕਰਦਿਆਂ ਹੀ ਕੋਈ ਵੀ ਫੈਸਲਾ ਲੈਂਦੀ ਆ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਫਿਲਮ ਆ ਦਾਸਤਾਨ ਏ ਸਰਹੰਦ, ਇਹਦੇ ਨਾਲ ਸੰਬੰਧਿਤ ਕੋਈ ਵੀ ਫੈਸਲਾ ਜਿਹੜਾ ਪ੍ਰਵਾਨਗੀ ਦਾ ਉਹ ਨਹੀਂ ਕੀਤਾ ਗਿਆ। ਸੋ ਸਿੱਖ ਪਰੰਪਰਾਵਾਂ, ਸਿੱਖ ਇਤਿਹਾਸ, ਸਿੱਖ ਮਰਿਆਦਾ ਦੀ ਪਹਿਰੇਦਾਰੀ ਕਰਨਾ ਸਿੱਖ ਸੰਸਥਾ ਦਾ ਫਰਜ਼ ਹੈ ਅਤੇ ਸੰਗਤਾਂ ਦੀਆਂ ਭਾਵਨਾਵਾਂ ਦੀ ਕਦਰ ਜਿਹੜੀ ਆ ਉਹ ਹਰ ਪੱਖ ਤੋਂ ਹਰ ਪੱਧਰ 'ਤੇ ਹਰ ਖੇਤਰ ਦੇ ਵਿੱਚ ਜ਼ਰੂਰ ਕੀਤੀ ਜਾਵੇਗੀ। ਪੰਜਾਬ ਸਰਕਾਰ ਖਿਲਾਫ਼ ਲਗਾਏ ਜਾ ਰਹੇ ਧਰਨੇ ਦੇ ਸੰਬੰਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਪਿਛਲੇ 5 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਹਨ। ਅੱਜ ਜਗਜੀਤ ਸਿੰਘ ਡੱਲੇਵਾਲ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਪਰਮਬੰਸ ਸਿੰਘ ਰੋਮਾਨਾ ਨੇ ਮੁਲਾਕਾਤ ਕੀਤੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਿਛਲੇ ਦਿਨੀਂ ਧਰਨਿਆਂ ਦੇ ਰਿਵਾਜ਼ ਵਾਲੇ ਬਿਆਨ ਦੀ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਮਨ ਨੋਟੀਫਿਕੇਸ਼ਨ ਜਲਦ ਜਾਰੀ ਕਰਨਾ ਚਾਹੀਦਾ ਹੈ। ਹਾਲ ਚਾਲ ਜਾਣਨ ਨੂੰ ਪਹੁੰਚੇ ਹਾਂ ਜੀ, ਕਿਉਂਕਿ ਡੱਲੇਵਾਲਾ ਸਾਹਿਬ ਨਾਲ ਬੜਾ ਪਿਆਰ ਹੈ ਸਾਡਾ, ਮੇਰਾ ਨਿੱਜੀ ਤੌਰ 'ਤੇ ਵੀ ਅਤੇ ਮੈਨੂੰ ਪ੍ਰਧਾਨ ਸਾਹਿਬ ਨੇ ਵੀ ਆਖਿਆ ਸੀ, ਉਹਨਾਂ ਵੱਲੋਂ ਵੀ ਮੈਂ ਇਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਅੱਜ ਇੱਥੇ ਆਇਆ ਸੀ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਚੰਗੀ ਸਿਹਤ ਦੀ ਕਰਦਾ ਅਤੇ ਮੋਰਚਾ ਫਤਿਹ ਹੋਵੇ ਉਹਦੀ ਅਰਦਾਸ ਬੇਨਤੀ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਕਰਦਾ। ਇਹ ਗੱਲ ਵੇਖ ਕੇ ਬੜਾ ਹੌਸਲਾ ਹੋਇਆ ਕਿ 6ਵੇਂ ਦਿਨ 'ਚ ਪ੍ਰਧਾਨ ਜੀ ਦਾ ਮਰਨ ਵਰਤ ਚੱਲ ਰਿਹਾ, ਹੌਸਲਾ ਬੜਾ ਬੁਲੰਦ ਹੈ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦਾ ਹਲਕਾ ਉੜਮੁੜ ਟਾਂਡਾ ਪਹੁੰਚਣ 'ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਹਲਕਾ ਇੰਚਾਰਜ ਅਤੇ ਉੱਘੇ ਸਮਾਜ ਸੇਵੀ ਮਨਜੀਤ ਸਿੰਘ ਦਸੂਹਾ ਦੀ ਅਗਵਾਈ ਵਿੱਚ ਅਕਾਲੀ ਆਗੂਆਂ ਅਤੇ ਵਰਕਰਾਂ ਵੱਲੋਂ ਭਰਵਾਂ ਸਵਾਗਤ ਅਤੇ ਸਨਮਾਨ ਕੀਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਬੀਬੀ ਜਗੀਰ ਕੌਰ ਨੇ ਮਨਜੀਤ ਸਿੰਘ ਦਸੂਹਾ ਅਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਇੱਕ ਪਲੈਟਫਾਰਮ 'ਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਨਿਸ਼ਕਾਮ ਮਿਹਨਤ ਦੀ ਲੋੜ ਹੈ। ਜਿਹੜੇ ਚਾਹੁੰਦੇ ਆ ਕਿ ਸਿਧਾਂਤ ਦੀ ਜਿਹੜੀ ਹੈ ਉਹ ਪਰਪੱਕਤਾ ਹੋਵੇ, ਗੁਰਮਤ ਦੀ ਰਾਖੀ ਹੋਵੇ, ਮਾਨ ਮਰਿਆਦਾ ਜਿਹੜੀ ਹੈ ਉਹ ਬਣੀ ਰਹੇ, ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਮਹਾਨ ਪਰੰਪਰਾਵਾਂ ਹਨ ਉਹ ਜਿਉਂਦੀਆਂ ਰਹਿਣ, ਸਾਰੇ ਹਮ ਖਿਆਲੀ ਅਸੀਂ ਇਕੱਠੇ ਹੋ ਰਹੇ ਹਾਂ, ਬਹੁਤ ਜਲਦੀ ਅਸੀਂ ਸਾਰਾ ਉਹ ਦੱਸਾਂਗੇ। ਮੇਰਾ ਖਿਆਲ ਹੈ ਕਿ ਜਿਨ੍ਹਾਂ ਨੂੰ ਮੈਂ ਜਾਣਦੀ ਵੀ ਨਹੀਂ ਉਹਨਾਂ ਦੇ ਵੀ ਇੰਨੇ ਟੈਲੀਫੋਨ ਆ ਰਹੇ ਹੈ, ਇੰਨੇ ਪਿਆਰ ਨਾਲ ਉਹ ਸਾਨੂੰ ਥਾਪੀ ਦੇ ਰਹੇ ਹੈ ਕਿ ਤੁਸੀਂ ਤਕੜੇ ਹੋ ਕੇ ਰਹਿਣਾ, ਕਿਤੇ ਦੇਖਿਓ ਘਬਰਾ ਨਾ ਜਾਇਓ, ਅਸੀਂ ਤਾਂ ਤੁਹਾਡੇ ਨਾਲ ਹੈ। ਮੈਂ ਕਿਹਾ ਜੀ ਘਬਰਾਹਟ ਵਿੱਚ ਮੈਂ ਜ਼ਿੰਦਗੀ 'ਚ ਵੈਸੇ ਨਹੀਂ ਆਈ ਕਦੀ, ਪਹਿਲਾਂ ਵੀ ਨਹੀਂ ਆਈ, ਸੋ ਇਸ ਕਰਕੇ ਅੱਜ ਤਾਂ ਤੁਸੀਂ ਇੰਨਾ ਸੁਨੇਹ ਦੇ ਰਹੇ ਹੋ ਕਿ ਹਰ ਕੋਈ ਸੋਚਦਾ ਹੈ ਕਿ ਅਸੀਂ ਆਪਣੇ, ਸੋ ਇਸ ਕਰਕੇ ਮੈਂ ਸਮਝਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਅਨੁਸਾਰ ਜੋ ਵੀ ਛੋਟੇ ਤੋਂ ਲੈ ਕੇ ਵੱਡਾ ਹੈ ਉਹਦਾ ਸਨਮਾਨ ਬਹਾਲ ਕਰਨਾ ਇਹ ਸਾਡਾ ਫਰਜ਼ ਬਣਦਾ ਹੈ। ਸੋ ਇਸ ਕਰਕੇ ਮੈਂ ਸਮਝਦੀ ਜਿਹੜੀ ਪਿੱਛੇ ਸਿਆਸਤ ਗੰਧਲ ਗਈ ਹੈ, ਇੰਨੀ ਲਾਲਚਾਂ ਵਿੱਚ ਫਸ ਗਈ ਹੈ, ਇੰਨਾ ਲੋਕਾਂ ਦੇ ਉੱਤੇ ਪ੍ਰੈਸ਼ਰ ਹੁੰਦਾ, ਇੰਨਾ ਲੋਕਾਂ ਨਾਲ ਧੱਕੇ ਹੁੰਦੇ ਹੈ, ਤਾਂ ਹੀ ਉਹ ਗੁੰਮਰਾਹ ਹੋ ਕੇ ਅਤੇ ਦੂਜੀ ਸਰਕਾਰ ਬਣਾਤੀ ਸੀ ਇਹਨਾਂ ਨੇ, ਹੁਣ ਅੱਜ ਉਹ ਤੋਂ ਵੀ ਰੋਈ ਜਾਂਦੇ ਹੈ ਕਿਉਂਕਿ ਉਹਨਾਂ ਨੇ ਵੀ ਇੱਕ ਸਬਜ਼ਬਾਜ਼ ਦਿਖਾਏ ਸੀ। ਝੂਠ ਸਮਝੀ ਅੱਜ ਲੋਕ ਸੋਚਦੇ ਆ ਕਿ ਅਸੀਂ ਇੱਕ ਵਾਰੀ ਤਾਂ ਗਲਤੀ ਕਰ ਬੈਠੇ ਹਾਂ, ਆਉਣ ਵਾਲੇ ਸਮੇਂ 'ਚ ਗਲਤੀ ਨਹੀਂ ਕਰਨਗੇ। ਅਸੀਂ ਪੂਰਾ ਵਿਸ਼ਵਾਸ ਦਵਾਉਂਦੇ ਹਾਂ ਕਿ ਹਰ ਵਿਅਕਤੀ ਦੀ ਅਸੀਂ
ਜਿਹੜਾ ਮਨੋਰਥ ਹੋਏਗਾ ਬਾਂਹ ਵੀ ਫੜਾਂਗੇ, ਦੁੱਖਾਂ ਸੁੱਖਾਂ 'ਚ ਵੀ ਆਵਾਂਗੇ। ਜਿਹੜੀਆਂ ਸਿੱਖ ਸੰਸਥਾਵਾਂ ਸਾਰੇ ਧਰਮਾਂ ਦੇ ਲੋਕ ਵੀ ਇਹਦੇ 'ਚ ਹੋਣਗੇ। ਇਹ ਨਹੀਂ ਕਿ ਇਕੱਲਾ, ਦੇਖੋ ਗੱਲ ਇਹ ਹੈ, ਇੱਕ ਜਿਹੜਾ ਗੁਲਦਸਤਾ ਹੁੰਦਾ ਇਹਨੇ ਮਹਿਕ ਵੱਖ ਵੱਖ ਫੁੱਲਾਂ ਨੇ ਦੇਣੀ ਹੈ, ਜਦੋਂ ਇਕੱਠਾ ਬਣ ਜਾਂਦਾ ਫਿਰ ਇੱਕੋ ਮਹਿਕ ਆਉਂਦੀ। ਸੋ ਇਸ ਕਰਕੇ ਇਹ 'ਚ ਹਰ ਧਰਮ ਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਸੱਭੇ ਸਾਂਝੀਵਾਲਤਾ ਦੀ ਗੱਲ ਦੱਸੀ ਹੈ, ਅਤੇ ਇਸ ਕਰਕੇ ਸੱਭੇ ਸਾਂਝੀਵਾਲਤਾ ਦਾ ਉਪਦੇਸ਼ ਲੈ ਕੇ ਚੱਲਾਂਗੇ। ਅਤੇ ਸਿੱਖ ਧਰਮ ਦੇ ਜਿਹੜੇ ਸਾਡੇ ਅਦਾਰੇ ਹੈ, ਸਿੱਖ ਕੌਮ ਦੇ ਜਿਹੜੇ ਗੁਰਧਾਮ ਹੈ, ਗੁਰਦੁਆਰੇ ਹੈ, ਜਾਂ ਸਿੱਖ ਕੌਮ ਦੀਆਂ ਪਰੰਪਰਾਵਾਂ ਹਨ, ਮਰਿਆਦਾ ਹਨ, ਉਹਨਾਂ ਦਾ ਕਦੀ ਘਾਟ ਨਹੀਂ ਹੋਣ ਦਿਆਂਗੇ। ਉਹਨਾਂ ਨੂੰ ਅਸੀਂ ਉੱਚਾ ਚੁੱਕਣ ਵਾਸਤੇ ਹਮੇਸ਼ਾ ਪਹਿਲੇ ਦਰਜ ਕਰਾਂਗੇ। ਜਲੰਧਰ ਦੇ ਬਾਜ਼ਾਰ ਸ਼ੇਖਾਂ ਸਥਿਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ 'ਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਸਿੱਖ ਤਾਲਮੇਲ ਕਮੇਟੀ ਵੱਲੋਂ ਥਾਣਾ ਡਿਵੀਜ਼ਨ ਨੰਬਰ 4 ਵਿੱਚ ਸ਼ਿਕਾਇਤ ਦਿੱਤੀ ਗਈ, ਜਿਸ ਦੇ ਆਧਾਰ 'ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਬਾਜ਼ਾਰ ਸ਼ੇਖਾਂ ਇਲਾਕੇ ਦਾ ਹੀ ਰਹਿਣ ਵਾਲਾ ਹੈ। ਇਸ ਬਾਰੇ ਸਿੱਖ ਤਾਲਮੇਲ ਕਮੇਟੀ ਦੇ ਪ੍ਰਧਾਨ ਤਜਿੰਦਰ ਸਿੰਘ ਪਰਦੇਸੀ, ਹਰਪਾਲ ਸਿੰਘ ਚੱਡਾ ਅਤੇ ਹਰਪ੍ਰੀਤ ਸਿੰਘ ਨੀਟੂ ਨੇ ਦੱਸਿਆ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬਾਜ਼ਾਰ ਸ਼ੇਖਾਂ ਵਿਖੇ ਇੱਕ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਦੁੱਧ ਛਿੜਕਣ ਦੀ ਸੂਚਨਾ ਮਿਲੀ ਸੀ, ਜਿਸ ਦੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ 4 ਵਿੱਚ ਦਿੱਤੀ ਗਈ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਸਾਧ ਸੰਗਤ ਜੀ, ਬੇਨਤੀ ਇੱਦਾਂ ਵੀ ਪਰਸੋਂ ਮੈਨੂੰ ਫੋਨ ਆਇਆ ਇੱਕ ਰਾਤੀ, ਅਤੇ ਅਸੀਂ ਕੱਲ੍ਹ ਤੁਰੰਤ ਉੱਤੇ ਐਕਸ਼ਨ ਲੈਂਦੇ ਹੋਏ, ਕੱਲ੍ਹ ਸਵੇਰੇ ਜਾ ਕੇ ਅਸੀਂ ਪਰਚਾ ਦਰਜ ਕਰਵਾਇਆ, ਕਿਉਂਕਿ ਸਾਨੂੰ ਪਤਾ ਚੱਲਿਆ ਵੀ ਇੱਕ ਬੰਦੇ ਨੇ ਜਾ ਕੇ ਨਾ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ। ਸੋ ਪਹਿਲਾਂ ਸਵੇਰੇ ਜਾ ਕੇ ਅਸੀਂ ਆਪ CCTV ਫੁਟੇਜ ਦੇਖੀ, ਜਦੋਂ ਦੇਖਿਆ ਉਸ ਬੰਦੇ ਨੇ ਜਾਣ ਬੁੱਝ ਕੇ ਇਹ ਕਰਮ ਕੀਤਾ ਔਰ ਪੂਰੀ ਸੋਚੀ ਸਮਝੀ ਸਹਿਜਿਸ਼ ਦੇ ਤਹਿਤ ਕੀਤਾ। ਸੋ ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ ਕੇ ਬੇਨਤੀ ਹੈ ਜੀ, ਸਾਨੂੰ ਪਤਾ ਚੱਲੇ ਇਹ ਬੇਅਦਬੀ ਉਸ ਬੰਦੇ ਨੇ ਕਿਉਂ ਕੀਤੀ ਅਤੇ ਕਿੰਨੇ ਕਰਵਾਈ ਉਸ ਕੋਲੋਂ। ਉਹ ਇਸ ਤਰ੍ਹਾਂ ਸੀਗਾ ਜੀ ਵੀ ਇਹ ਬਾਜ਼ਾਰ ਸ਼ੇਖਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਸਿੰਘ ਸਭਾ ਗੁਰਦੁਆਰਾ ਸਾਹਿਬ ਸ਼ੇਖਾਂ ਬਾਜ਼ਾਰ, ਉੱਥੇ ਇਹ ਪਰਸੋਂ ਦੀ ਗੱਲ ਹੈਗੀ। ਕੱਲ੍ਹ ਮੋਰਨਿੰਗ ਸਾਨੂੰ ਸਿੱਖ ਤਾਲਮੇਲ ਕਮੇਟੀ ਵੱਲੋਂ ਜਿਹੜੀ ਹੈਗੀ ਹੈ ਇੱਕ ਦਰਖਾਸਤ, ਇੱਕ ਕੰਪਲੇਂਟ ਮਿਲੀ ਸੀਗੀ ਕਿ ਵੀ ਗੁਰਦੁਆਰਾ ਸ਼ੇਖਾਂ ਬਾਜ਼ਾਰ ਦੇ ਵਿੱਚ ਜਿਹੜੇ ਹੈਗੇ ਵੀ ਬੇਅਦਬੀ ਹੋਈ ਹੈ। ਐਕਚੁਅਲ ਵੀ ਇੱਕ ਨੌਜਵਾਨ ਅੰਮ੍ਰਿਤਧਾਰੀ ਸਿੰਘ ਉਹ ਵੀ ਹੈਗਾ ਵਾ, ਜਿਹਦਾ ਨਾਮ ਹਰਕੀਰਤ ਸਿੰਘ ਹੈ। ਤੋ ਇਹਨਾਂ ਨੇ ਕੀ ਕੀਤਾ ਹੈਗਾ ਕਿ ਇਹਨਾਂ ਨੇ ਇੱਕ ਜਿਹੜਾ ਦੁੱਧ ਦਾ ਪੈਟ ਲੈ ਕੇ ਗੁਰੂ ਸਾਹਿਬ ਦੇ ਮਤਲਬ ਉੱਪਰ ਜਿਹੜਾ ਇਹਨਾਂ ਨੇ ਡੋਲਤਾ ਸੀਗਾ। ਤੋ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਸੀਗਾ, ਅਸੀਂ ਇਹ ਕੱਲ੍ਹ ਜਿਹੜਾ ਹੈਗਾ ਮੁਕੱਦਮਾ ਨੰਬਰ 136 ਅੰਡਰ ਸੈਕਸ਼ਨ 295A ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਅਸੀਂ ਦਰਜ ਕਰ ਲਿਆ ਸੀ, ਅਤੇ ਜਿਹੜਾ ਇਹਦੇ ਵਿੱਚ ਦੋਸ਼ੀ ਸੀਗਾ ਹਰਕੀਰਤ ਸਿੰਘ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ, ਜਿਹਨੂੰ ਅਸੀਂ ਵਿਦੇਸ਼ ਅਦਾਲਤ ਕਰਕੇ ਰਿਮਾਂਡ ਹਾਸਿਲ ਕਰ। ਉਹ ਫਿਲਹਾਲ ਜਿਹੜੀ ਦੋਸ਼ੀ ਨੂੰ ਪੁੱਛਗਿੱਛ ਕੀਤੀ ਹੈ ਅਤੇ ਜਿਹੜੇ ਉਹਦੇ ਪੇਰੈਂਟਸ ਨੂੰ ਪੁੱਛਗਿੱਛ ਕੀਤੀ ਹੈ, ਮੈਂ ਖੁਦ ਕੀਤੀ ਹੈਗੀ ਆ, ਉਹ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਹੈਗਾ ਵਾ, ਲੇਕਿਨ ਉਹਦੇ ਪਿੱਛੇ ਕੀ ਕਾਰਨ ਹੈਗਾ ਇਹ, ਮਤਲਬ ਉਹ ਆਪਣੇ ਮੈਂਟਲ ਪੁਜੀਸ਼ਨ ਕਰਕੇ ਇੱਦਾਂ ਕਰ ਗਿਆ ਹੈ ਜਾਂ ਕੋਈ ਇੰਟੈਂਸ਼ਨ ਨਹੀਂ ਕਰ ਗਿਆ, ਇਹਦੇ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ। ਹਾਂ, CCTV ਫੁਟੇਜ ਮਿਲ ਗਈ ਹੈ, ਉਹ ਸਾਡੇ ਹੈਂਡਓਵਰ ਕਰ ਗਏ ਹੈਗੇ ਨੇ ਗੁਰਦੁਆਰਾ ਸਾਹਿਬ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪ੍ਰੈਸ ਵਾਰਤਾ ਕੀਤੀ। ਇਸ ਮੌਕੇ ਵਿਰਸਾ ਸਿੰਘ ਵਲਟੋਹਾ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਉੱਤੇ ਸਵਾਲ ਖੜੇ ਕੀਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੂਬਾ ਸਰਕਾਰ ਨੇ ਮੌਨ ਧਾਰਿਆ ਹੋਇਆ ਹੈ। ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ ਕਿ ਅਨੇਕਾਂ ਸਿੱਖ ਜਥੇਬੰਦੀਆਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੀਆਂ ਹਨ, ਪਰ ਸਰਕਾਰਾਂ ਸੰਜੀਦਗੀ ਨਹੀਂ ਦਿਖਾ ਰਹੀਆਂ। ਉਹਨਾਂ ਦਾ ਕਹਿਣਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਬਲਵੰਤ ਸਿੰਘ ਰਾਜੋਆਨਾ ਅਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ ਪਿਛਲੇ 27 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹਨ। ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ ਕਿ ਕੇਜਰੀਵਾਲ ਅਤੇ ਸੂਬਾ ਸਰਕਾਰ ਦੀ ਨੀਅਤ ਸਿੱਖ ਵਿਰੋਧੀ ਹੈ। ਸ਼੍ਰੋਮਣੀ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪਰਫਾਰਮੈਂਸ ਇੱਕ ਕੰਪੇਨ ਸ਼ੁਰੂ ਕਰਨ ਜਾ ਰਹੀ ਹੈ ਦਸੰਬਰ ਤੋਂ, ਕਿ ਦੇਸ਼ ਭਰ ਵਿੱਚ ਡੋਰ ਟੂ ਡੋਰ ਜਾ ਕੇ ਪਰਫਾਰਮੈਂਸ ਫਿਲ ਕਰਨੇ ਹੈ, ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਲੋਕਾਂ ਦੇ ਸਿਗਨੇਚਰ ਲੈਣੇ ਹੈ ਅਤੇ ਉਹ ਗਵਰਨਰ ਪੰਜਾਬ ਨੂੰ ਸੌਂਪਣੇ। ਇਹ ਚੰਗੀ ਗੱਲ ਹੈ, ਬਹੁਤ ਵਧੀਆ ਆ। ਨਹੀਂ, ਮੇਰਾ ਖਿਆਲ ਹੈ ਕਿ ਹਰ ਜਿਹੜਾ ਪੰਜਾਬੀ ਹੈ ਉਹ ਇਸ ਮਸਲੇ 'ਤੇ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਮੇਰਾ ਖਿਆਲ ਹੈ ਕਿ ਉਹ ਆਪਦੀ ਜਿਹੜਾ ਪਰਫਾਰਮਾ ਜਿਹੜਾ ਉਹ ਆ ਉਹ ਜ਼ਰੂਰ ਭਰੇਗਾ, ਔਰ ਸਾਰਿਆਂ ਨੂੰ ਭਰਨਾ ਵੀ ਚਾਹੀਦਾ ਆ, ਔਰ ਇਕੱਲੇ ਪਰਫਾਰਮੇ ਤੱਕ ਹੀ ਨਹੀਂ ਸੀਮਿਤ ਰਹਿਣਾ ਚਾਹੀਦਾ। ਇੱਕ ਸਟ੍ਰੈਟਜੀ ਦੇ ਤਹਿਤ, ਇੱਕ ਨੀਤੀ ਦੇ ਤਹਿਤ, ਇੱਕ ਦਬਾਅ ਦੇ ਤਹਿਤ ਸਰਕਾਰਾਂ ਨੂੰ ਮਜਬੂਰ ਕਰਨਾ ਚਾਹੀਦਾ। ਦੇਖੋ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਲਿਖਾ ਕੇ ਦੇ ਦਿੰਦਾ ਹਾਂ ਕਿ ਕ੍ਰੈਡਿਟ ਸਾਰਾ BJP ਦਾ ਜੀ, ਇਹ BJP ਨੇ ਕੰਮ ਕੀਤਾ ਆ, ਸਰ ਸੁਖਬੀਰ ਸਿੰਘ ਬਾਦਲ ਕੋਲ ਲਿਖਵਾ ਦਿੰਦਾ ਹਾਂ। ਹਾਂਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਹਿ ਦਾਂਗੇ, ਉਹਨਾਂ ਨੂੰ ਬੇਨਤੀ ਕਰ ਦਾਂਗੇ, ਉਹ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਵਾ ਦੇਣਗੇ ਕਿ ਜੇ ਅੱਜ ਬੰਦੀ ਸਿੰਘ ਆਏ ਆ ਤਾਂ ਬਦੌਲਤ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਕਾਰਨ ਕਰਕੇ ਹੀ ਆਏ ਆ। ਹਾਂਜੀ, ਇਹਨਾਂ ਨੇ ਸਿੱਖ ਭਾਵਨਾ ਦੀ ਬੜੀ ਕਦਰ ਕੀਤੀ ਹੈ, ਰਿਆਤ ਕਰਨ।
संयुक्त किसान मोर्चा गैर सियासी वालों अपनियां मंगां नूं लैके 16 नवंबर तो शुरू किया गया संघर्ष लगातार जारी है। तलवंडी साबो विखे किसानां वालों बठिंडा दिल्ली स्टेट हाईवे जाम करके रोस प्रदर्शन किया जा रहा है। अज धरने दौरान किसानों ने पंजाब के मुख्यमंत्री भगवंत मान का पुतला फूक के जोरदार रोस विखावा किया। इस दौरान धरनाकारियों ने पंजाब सरकार खिलाफ जम के नारेबाजी की। किसान आगुआ ने ऐलान किया कि जिन्ना समा उन्हां दीयां मंगां पूरियां नहीं कीतियां जांदियां उन्ना समा संघर्ष जारी रहेगा। मकसद तो साडा बहुत लंबे समय तो चलता आ रहा समय समय सरकारां दे नाल कि जिहड़ियां किसानी मंगां है जिहड़ी किसानी हालत है जिहड़ी साडी पंजाब दी किसानी है दिनों दिन निगरदी जांदी है इहनूं पैरां सिर करन वास्ते साडियां जथेबंदियां वल्लों समय समय ते कदम उठाए गए है पर पंजाब सरकार जां केंद्र सरकार दोन्ने किसानां प्रति संवेदनशील नहीं। असी 16 तरीक तो पूरे पंजाब दे विच 6 थावां ते धरने दित्ते हुए है इतों तक कि फरीदकोट के साढ़े मानयोग जगजीत सिंह जी डल्लेवाल सूबा प्रधान मरणवरत ते बैठे है पर असी वेखते हैं कि साड़िया जिहड़ियां सरकार है साढ़े जिहड़े मंत्री है ये बाहरलियां स्टेटां दे विच फिरदे आ दूजियां स्टेटां दीयां सरकारां दे विच आम आदमी पार्टी की जिहड़ी हैगी है सरकारां बनाउण वास्ते जिन्नी देर तक पंजाब दे हालात सही नहीं होंदे पंजाब दे लोक अमन नाल नहीं बैठते उन्नी देर तक बाहर सरकारां बनाउणा इन्हां दा गलत ख्याल है। असी 16 तरीक तो बैठे हैं जिन्नी देर तक साड़ियां किसानी मंगां जिहड़ियां मन्नियां होईयां सरकार ने 6 अक्तूबर की मीटिंग दे विच उह लागू नहीं हुंदियां उन्हां बारे नोटिफिकेशन जारी नहीं हुंदा उन्नी देर तक असी धरनियां ते ज्यों दी त्यों बैठे रहांगे। इस दे नाल ही अजीत खबरां दा अज दा इह बुलेटिन इत्थे ही खत्म हुंदा है। कल तुहाडी खिदमत दे विच ताज़ा तरीन खबरां दा इक होर बुलेटिन लैके असीं फिर हाज़र होवांगे। तद तक दे लई तुसीं वेखते रहो अजीत वैब टीवी।